पग पंकज बंदन पग पंकज बंदन सिमरो अंगद दोख निकंदन अमरदास गुर हृदय त्यावो हृदय त्यावो श्री गुरु रामदास गुण गावो श्री अर्जन बिघ्नन के नाशक बिघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहु तेग बहादुर परम केर पाला वाहिगुरु परम केर पाला श्री गुरु गोबिंद सिंह बिसाला तरों धरा पर पुन पुन सीसा पुन पुन सीसा बंदों बार बार जगदीशा जिसमें अमृत ज्ञान है माणक भगत बैराग श्री गुरु ग्रंथ साहिब उदद बंदों कर अनुराग एकंकारा सतगुरु तेह प्रसाद सच होए वाहे गुरु जी की फतेह बिघ्न विनाशन सोए सतनाम श्री वाहिगुरु साहिब जीओ करियो बचन जब श्री हर गोविंद कामल करामात तब पाए अत आनंद कर पद अर बिंदन बंदन कीन सीस को न्याए बालक हुतो संग पै लायायो तिस दिश देख गुरु सुख दाए दुगध चरु पर तिस को दीनस कहियो पान कर बिलम न लाए करियो बचन जब श्री हर गोविंद कामल करामात तब पाए
सच्चे पातशाह गरीब नवाज दीन दुनिया दे मालक चबर छतर तखत दे मालक समर्थ गुरु परतख गुरु दीन दयाल कृपाल अंतरयामी पूरन पार ब्रह्म परमेश्वर वाहेगुरु अकाल पुरख जी का सरगुण स्वरूप दासां गरीबां सिखां सेवकां साढ़े सारियां दी इज्जत रखण वाले पत रखण वाले दया करन वाले रहमतां करन वाले बख्शिशां करन वाले धन धन सतगुरु गरीब नवाज अंतरजामी सतगुरु जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज बड़े ही प्यार दे नाल सारियां संगतां दोवें हाथ जोड़ के गज के कहो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सतगुरु जी दी पवित्र पावन हाजरी दे विच सुभाईमान संगत जी आप जी बड़े ही प्यार दे नाल गुरु जी दे चरणा दे विच बैठे हो सब संगत प्यार नाल गज के फतेह बुलाओ जी वाहिगुरु जी का खालसा वाहिगुरु जी की फतेह धन धन मीरी पीरी दे मालक छेवें पातशाह श्री गुरु हरगोबिंद साहब जी की कथा आप जी बड़े ही प्यार दे नाल सरवण कर रहे हो कल आप जी ने सरवण किया गुरु जी ने जंग जितण तो बाद गुरुसर महाराज वाली जगह दे उत्ते बड़े वचन किते है कि गुरुसर महाराज इहदा नाम होएगा गुरुसर जी गुरु सर इस सरोवर का नाम होएगा जी सर कहिंदे सरोवर नूं जी भाव गुरु का सरोवर जी महाराज छेवें पातशाह कहिंदे इस सरोवर का नाम होएगा गुरु सर ते गुरु सर दे विच महाराज कहिंदे जिहड़ा भी भावना दे नाल इशनान करेगा उहदे पाप दूर होणगे जी नाल ही महाराज ने वचन किया इस अस्थान दे उत्ते जिहड़ा भी सिख भावना दे नाल दर्शन करन वास्ते आएगा उहनूं सब कुछ मिलेगा जो उह सोचेगा उह उहनूं मिलेगा जी इह बख्शिशां कीतियां जान भाई घोड़ा जिहड़ा जी जिहड़ा दिल बाग है ਉਹ ਸੁਹੇਲੇ ਘੋੜੇ ਦੇ ਸਰੀਰ ਛੱਡਣ 'ਤੇ ਬੜਾ ਦੁਖੀ ਸੀਗਾ ਮਹਾਰਾਜ ਨੇ ਉਹਨੂੰ ਵੀ ਧੀਰਜ ਦਿੱਤਾ ਜੀ ਰਾਏ ਜੋਧ ਨੇ ਬੇਨਤੀ ਕੀਤੀ ਮਹਾਰਾਜ ਕਿਰਪਾ ਕਰੋ ਅਤੇ ਦਾਸ ਦੇ ਘਰ ਵਿੱਚ ਚਰਨ ਪਾਓ ਮਹਿਲਾਂ ਵਿੱਚ ਚਰਨ ਪਾਓ ਗੁਰੂ ਜੀ ਨੇ ਉਹਦੀ ਬੇਨਤੀ ਪ੍ਰਵਾਨ ਕੀਤੀ ਜੀ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਚੱਲਦੇ ਹਾਂ ਚੱਲਦਿਆਂ ਚੱਲਦਿਆਂ ਗੁਰੂ ਸਰ ਮਹਾਰਾਜ ਤੋਂ ਮਹਾਰਾਜ ਇੱਕ ਪਿੰਡ ਵਿੱਚ ਪਹੁੰਚ ਰਹੇ ਹੈ ਜਿਸ ਪਿੰਡ ਦਾ ਨਾਮ ਹੈ ਨਥਾਣਾ ਨਥਾਣੇ ਪਿੰਡ ਵਿੱਚ ਇੱਕ ਨਾਥ ਰਹਿੰਦਾ ਹੈ ਕੱਲ੍ਹ ਵੀ ਬੇਨਤੀ ਕੀਤੀ ਸੀ ਨੌ ਨਾਥ ਨੇ ਉਹਨਾਂ ਅੱਗੋਂ ਧਰਮ ਤੋਰਿਆ ਇੱਕ ਨਾਥਾਂ ਦਾ ਉਹ ਉਸ ਧਰਮ ਨੂੰ ਮੰਨਣ ਵਾਲਾ ਸੀਗਾ ਜੀ ਮਹਾਰਾਜ ਕਹਿਣ ਲੱਗੇ ਇੱਕ ਸਿੱਖ ਨੂੰ ਵੀ ਜਾਓ ਉਸ ਨਾਥ ਦੀ ਪ੍ਰੀਖਿਆ ਲਓ ਵੀ ਉਹਦੇ ਅੰਦਰ ਕਿੰਨੀ ਕੁ ਕਰਾਮਾਤ ਹੈਗੀ ਹੈ ਸਿੱਖ ਗਿਆ ਸਿੱਖ ਨੇ ਜਾ ਕੇ ਜਾਂਦਿਆਂ ਜਾਂਦਿਆਂ ਫੁਰਨਾ ਬਣਾਇਆ ਮੈਂ ਇਸ ਨਾਥ ਨੂੰ ਤਾਂ ਮੰਨਾਂਗਾ ਜੇ ਗੋਰੀ ਗਾਂ ਦਾ ਦੁੱਧ ਚੋ ਕੇ ਮੈਨੂੰ ਆਪ ਪਿਆਏਗਾ ਸਿੱਖ ਚਲੇ ਗਿਆ ਅਤੇ ਜਦੋਂ ਸਿੱਖ ਪਹੁੰਚਿਆ ਨਾ ਜੀ ਅਤੇ ਨਾਥ ਕਰਾਮਾਤੀ ਸੀਗਾ ਅੰਤਰਯਾਮੀ ਵੀ ਸੀ ਨਾਥ ਕਹਿਣ ਲੱਗਾ ਵੀ ਆ ਗਿਆ ਆ ਤੂੰ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਹੈ ਗੁਰੂ ਹਰਗੋਬਿੰਦ ਸਾਹਿਬ ਦਾ ਕੀ ਹਾਲ ਹੈ ਜੰਗ ਵਿੱਚ ਜਿੱਤ ਹੋ ਗਈ ਹੈ ਇਹ ਕਹਿ ਕੇ ਬਿਠਾਇਆ ਅਤੇ ਗੋਰੀ ਗਾਂ ਦਾ ਦੁੱਧ ਜਿਹੜਾ ਉਹ ਚੋ ਕੇ ਆਪ ਚੋ ਕੇ ਅਤੇ ਸਿੱਖ ਨੂੰ ਪਿਆਇਆ ਜੀ ਸਿੱਖ ਮੰਨ ਗਿਆ ਵੀ ਇਹਦੇ ਵਿੱਚ ਸ਼ਕਤੀ ਹੈਗੀ ਹੈ ਇਹਦੇ ਵਿੱਚ ਕਰਾਮਾਤ ਹੈਗੀ ਹੈ ਫਿਰ ਸੰਗਤ ਜੀ ਤੁਸੀਂ ਸਰਵਣ ਕੀਤਾ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਸਿੱਖ ਦੱਸਦਾ ਵੀ ਮਹਾਰਾਜ ਬਾਰ ਬਾਰ ਆ ਕੇ ਬੈਠੇ ਹੈ ਉਹਨਾਂ ਚਿਰ ਨੂੰ ਮਹਾਰਾਜ ਨਥਾਣੇ ਪਿੰਡ ਪਹੁੰਚ ਗਏ ਜੀ ਜਿਹੜਾ ਕਾਲੂ ਨਾਥ ਜੋਗੀ ਹੈ ਨਾ ਜੀ ਇਹਦੇ ਕੋਲ ਇੱਕ ਛੋਟਾ ਬੱਚਾ ਸੀਗਾ ਜੀ ਇੱਕ ਘੜਾ ਦੁੱਧ ਦਾ ਆਪਣੇ ਸਿਰ 'ਤੇ ਰੱਖਿਆ ਅਤੇ ਇੱਕ ਬੱਚੇ ਦੇ ਸਿਰ 'ਤੇ ਰੱਖਿਆ ਜੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਤੁਰ ਪਿਆ ਜੀ ਮਹਾਰਾਜ ਗਰੀਬ ਨਵਾਜ ਬੈਠੇ ਸ਼ਾਮ ਦਾ ਸਮਾਂ
ਬੜੀ ਸੋਹਣੀ ਵਿਛਾਈ ਹੋਈ ਹੈ। ਗਰੀਬ ਨਿਵਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਬੈਠੇ ਹੋਏ ਨੇ ਅਤੇ ਨਾਥ ਨੇ ਦੁੱਧ ਦੇ ਘੜੇ ਰੱਖ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਤੇ ਸਿਰ ਰੱਖ ਕੇ ਮੱਥਾ ਟੇਕਿਆ ਜੀ। ਮਹਾਰਾਜ ਉਸ ਨਾਥ ਦੀ ਨਾ ਜੀ ਨਿਮਰਤਾ ਵੇਖ ਕੇ ਖੁਸ਼ ਹੋਏ। ਮਹਾਰਾਜ ਕਹਿਣ ਲੱਗੇ, ਕਾਲੂ ਨਾਥ ਤੇਰੀ ਇਸ ਇਲਾਕੇ ਵਿੱਚ ਪੂਜਾ ਹੈਗੀ ਹੈ, ਫਿਰ ਵੀ ਤੂੰ ਸਾਨੂੰ ਮੱਥਾ ਟੇਕ ਰਿਹਾ, ਕੋਈ ਨਹੀਂ ਹੁਣ ਤੈਨੂੰ ਨਾਥਾਂ ਦਾ ਨਾਥ ਬਣਾਇਆ। ਕਾਲੂ ਨਾਥ ਨੇ ਬੜੀ ਨਿਮਰਤਾ ਵਿੱਚ ਆ ਕੇ ਨਾ ਹੱਥ ਜੋੜ ਕੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਨਾਥਾਂ ਦੇ ਨਾਥ ਹੋਣਾ ਬੜੀ ਵੱਡੀ ਗੱਲ ਹੈਗੀ ਹੈ, ਮੈਂ ਤਾਂ ਤੁਹਾਡੇ ਘਰ ਦਾ ਕੂਕਰ ਹੈਗਾ ਹੈ। ਮਹਾਰਾਜ ਹੋਰ ਬੜੇ ਖੁਸ਼ ਹੋਏ, ਮਹਾਰਾਜ ਨੇ ਬੜੇ ਵਰ ਦਿੱਤੇ, ਬੜੀਆਂ ਬਖਸ਼ਿਸ਼ਾਂ ਕਾਲੂ ਨਾਥ ਨੂੰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀਆਂ ਜੀ। ਪਰ ਚੇਤਾ ਰੱਖਿਓ, ਬਖਸ਼ਿਸ਼ਾਂ ਜਦੋਂ ਪ੍ਰਾਪਤ ਹੋ ਜਾਂਦੀਆਂ ਹਨ ਫਿਰ ਅੱਗੋਂ ਉਹ ਬਖਸ਼ਿਸ਼ਾਂ ਨੂੰ ਬਰਕਰਾਰ ਕਿਵੇਂ ਰੱਖਣਾ, ਇਹਦੇ ਵਾਸਤੇ ਵੀ ਮੇਰੇ ਸਤਿਗੁਰੂ ਜੀ ਦਾ ਤਰਸ ਚਾਹੀਦਾ ਹੈ ਜੀ। ਹੁਣ ਅੱਗੋਂ ਕਥਾ ਸਰਵਣ ਕਰੀਏ, ਪਿਆਰ ਦੇ ਨਾਲ ਸਾਰੀ ਸੰਗਤ ਗੱਜ ਕੇ ਆਖੋ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਭ ਸੰਗਤ ਗੱਜ ਕੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਫਿਰ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਿਓ ਬਚਨ ਜਬ ਸ਼੍ਰੀ ਹਰਗੋਬਿੰਦ, ਕਾਮਲ ਕਰਾ ਮਾਤ ਤਬ ਪਾਏ। ਜਦੋਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਨਾ ਜੀ, ਕਾਲੂ ਨਾਥ ਤੈਨੂੰ ਨਾਥਾਂ ਦਾ ਨਾਥ ਬਣਾਇਆ, ਤੇ ਕਾਲੂ ਨਾਥ ਵਿੱਚ ਕਰਾ ਮਾਤਾਂ ਆ ਗਈਆਂ ਜੀ, ਸ਼ਕਤੀਆਂ ਆ ਗਈਆਂ ਜੀ। ਵੇਖੋ ਨਾ ਜੀ, ਮਹਾਰਾਜ ਨੇ ਤਾਂ ਬਚਨ ਹੀ ਕਰਨਾ ਜੀ, ਅਤੇ ਗੁਰੂ ਜੀ ਦੇ ਬਚਨ ਦੇ ਨਾਲ ਹੀ ਸਾਰੀ ਖੇਡ ਵਰਤਣੀ ਹੈ। ਮਹਾਰਾਜ ਨੇ ਬਚਨ ਕਰ ਦਿੱਤਾ ਜੀ। ਹਾਂਜੀ, ਅਤ ਆਨੰਦ ਕਰ ਪਦ ਅਰ ਬਿੰਦਨ, ਬੰਧਨ ਕੀਨ ਸੀਸ ਕੋ ਨਿਆਏ। ਕਾਲੂ ਨਾਥ ਅਤ ਆਨੰਦ ਵਿੱਚ ਹੋਇਆ, ਭਾਵ ਬੜਾ ਖੁਸ਼ ਹੋ ਗਿਆ ਜੀ, ਵੀ ਗੁਰੂ ਜੀ ਨੇ ਮੇਰੇ 'ਤੇ ਬਖਸ਼ਿਸ਼ਾਂ ਕੀਤੀਆਂ, ਮੇਰੇ 'ਤੇ ਰਹਿਮਤਾਂ ਕੀਤੀਆਂ। ਕਾਲੂ ਨਾਥ ਨੇ ਮਹਾਰਾਜ ਜੀ ਦੇ ਚਰਨਾਂ 'ਤੇ ਸਿਰ ਰੱਖ ਕੇ ਮੱਥਾ ਟੇਕਿਆ ਜੀ। ਹਾਂਜੀ, ਬਾਲਕ ਹੁਤੋ ਸੰਗ ਪਾਏ ਲਿਆਇਓ। ਹੁਣ ਉਹ ਆਪਣੇ ਨਾਲ ਇੱਕ ਬੱਚਾ ਵੀ ਲੈ ਕੇ ਆਇਆ ਜੀ। ਨਾਥਾਂ ਕੋਲ ਨਾ ਕਈ ਮਾਂ ਪਿਓ ਛੋਟੇ ਛੋਟੇ ਬੱਚਿਆਂ ਨੂੰ ਛੱਡ ਜਾਂਦੇ ਸੀਗੇ ਪਹਿਲੇ ਸਮੇਂ ਵਿੱਚ ਜੀ, ਉਹ ਆਪਣੇ ਨਾਲ ਇੱਕ ਬੱਚਾ ਵੀ ਲੈ ਕੇ ਆਇਆ, ਉਹਦੇ ਸਿਰ 'ਤੇ ਵੀ ਘੜਾ ਰੱਖਿਆ ਸੀਗਾ। ਹਾਂਜੀ, ਤਿਸ ਦਿਸ਼ ਦੇਖ ਗੁਰੂ ਸੁਖ ਦਾਏ। ਸੁਖ ਦੇਣ ਵਾਲੇ ਸੱਚੇ ਪਾਤਸ਼ਾਹ, ਕਲਿਆਣ ਕਰਨ ਵਾਲੇ ਗੁਰੂ ਜੀ ਮਹਾਰਾਜ ਨੇ ਉਹਦੇ ਪਾਸੇ ਵੇਖਿਆ ਜੀ, ਉਸ ਬੱਚੇ ਵੱਲ ਵੇਖਿਆ ਜਿਹੜਾ ਛੋਟਾ ਜਿਹਾ ਬੱਚਾ ਉਸ ਨਾਥ ਦੇ ਨਾਲ ਆਇਆ ਸੀਗਾ। ਹਾਂਜੀ, ਦੁਗਧ ਚੁਰੂ ਭਰ ਤਿਸ ਕੋ ਦੀਨਸ। ਹੁਣ ਮਹਾਰਾਜ ਨੇ ਵੇਖਿਆ ਵੀ ਬੱਚਾ ਛੋਟਾ ਅਤੇ ਘੜਾ ਸਿਰ 'ਤੇ ਦੁੱਧ ਦਾ ਰੱਖ ਕੇ ਲੈ ਕੇ ਆਇਆ ਜੀ, ਅਤੇ ਗੁਰੂ ਜੀ ਨੇ ਫੁਰਨਾ ਬਣਾਇਆ, ਇਸ ਬੱਚੇ ਦੇ ਉੱਤੇ ਵੀ ਕਿਰਪਾ ਕਰ ਦਈਏ ਜੀ। ਆਖੋ ਸ੍ਰੀ ਵਾਹਿਗੁਰੂ। ਵਾਹਿਗੁਰੂ। ਸੰਗਤ ਜੀ ਚੇਤਾ ਰੱਖਿਓ, ਗੁਰੂ ਦੀ ਬਖਸ਼ਿਸ਼ ਦਾ ਨਹੀਂ ਜੇ ਪਤਾ, ਗੁਰੂ ਚਾਹਵੇ ਤਾਂ ਛੋਟੇ ਜਿਹੇ ਬੱਚੇ 'ਤੇ ਵੀ ਖੁਸ਼ ਹੋ ਸਕਦੇ ਨੇ ਜੀ, ਅਤੇ ਜੇ ਨਹੀਂ ਖੁਸ਼ ਤਾਂ ਸੰਗਤ ਜੀ ਬੰਦਾ ਤਰਲੇ ਵੀ ਲਈ ਜਾਵੇ, ਕਰਮਾਂ ਦੀ ਤਹਿ ਅੱਗੇ ਆ ਜਾਵੇ ਤਾਂ ਗੱਲ ਬਣਦੀ ਨਹੀਂ ਜੀ। ਮਹਾਰਾਜ ਨੇ ਵੇਖਿਆ ਵੀ ਇਸ ਬੱਚੇ ਦੇ ਉੱਤੇ ਵੀ ਕਿਰਪਾ ਕਰੀਏ ਜੀ। ਦੁਗਧ ਦੁਗਧ ਚੁਰੂ ਭਰ ਤਿਸ ਕੋ ਦੀਨਸ। ਮਹਾਰਾਜ ਨੇ ਉਹ ਇੱਕ ਘੜੇ ਦੇ ਵਿੱਚੋਂ ਨਾ ਦੁੱਧ ਦਾ ਚੁਲੀ ਭਰੀ ਜੀ। ਹਾਂਜੀ, ਇੰਜ ਹੱਥ ਵਿੱਚ ਦੁੱਧ ਲਿਆ ਤੇ ਹਾਂਜੀ, ਕਹਿਓ ਪਾਨ ਕਰ ਬਿਲਮ ਨਾ ਲਾਏ। ਮਹਾਰਾਜ ਕਹਿਣ ਲੱਗੇ, ਬੱਚੇ ਛੇਤੀ ਕਰ ਤੇ ਇਹ ਦੁੱਧ ਪੀ ਲਾ। ਮਹਾਰਾਜ ਕਹਿਣ ਲੱਗੇ, ਜਿਵੇਂ ਅੰਮ੍ਰਿਤ ਛਕਾਉਂਦੇ ਨਾ ਸਾਨੂੰ, ਇੰਜ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਚੁਲਾ ਕੱਢ ਕੇ ਤੇ ਉਹਦੇ ਹੱਥ ਵਿੱਚ ਰੱਖ ਦਿੱਤਾ ਜੀ।
मान बाक को पान करियो जब। उस बच्चे ने गुरु जी का बचन मन के ते वो जड़ा दुध सीगा ना जी उसे वेले ही छक लिया। भई शकत सब जानी बात। उस वेले वो बच्चा भी शक्तियां वाला हो गया जी। हाँ जी, उस बच्चे नू भी सारिया गल्लां पता लगन लग पईआं। हुण वेखो, दिता ते महाराज ने दुध ही है ना जी एक चुली भर, पर चेता रखियो उस दुध राही बड़िया बख्शिशां कर दित्तियां जी। बहाना बनाउणा भावे किसे चीज नू बना लैणा जी। हाँ जी, देश बदेशन की सुध उरमै है। ओनू देशां बदेशां विच की हो रहा पता लगन लग पिया जी। अखां बंद करे ते ओनू सब पता लगन लग पिया भी किथे की हो रहा, किथे की हो रहा। कर बदरी फल तिम बख्यात। जिवें बेरी दा बेर टुट के हाथ ते पिया, सब नू दिखदा ना जी, प्रतख दिखदा। वह छोटे जे बच्चे नू करामात मिल गई तो उन्हू सब कुछ पता लगन लग पिया जी। हुण जिस गुरु साहब विच इन्नियां ताकतां ने, महाराज एक बच्चे नू निहाल कर सकदे आ, ते गुरु साहब आप किन्नी वड्डी समर्था दे मालक होणगे जी। अचरज चित तार गुर पद बंदे। वो बच्चा ना जी उसे वेले उनू पता नहीं की फुरना बनिया, उन्हें महाराज के चरणों ते मत्था टेकया जी। उनू पता लग गया जी, कई बच्चे बड़े स्याणे होंदे जे, जे पिछों रब की मेहर तुरी आ रही होवे ना जी, बच्चे भी बड़े स्याणे होंदे जी। हाँ जी, तन तन गुर दीर्घ दात। वो कहिंदा महाराज आप जी तन हो सच्चे पातशाह, महाराज तुसी तन हो, ते हे सतगुरु जी तुहाडी दात भी बड़ी वड्डी हैगी है। जिथे तुसी वड्डे उथे तुहाडी दात वड्डी, जेवड़ आप तेवड़ तेरी दात। हाँ जी, कछ ते कछु शिनक मैं कीनस। महाराज मैनू कुछ तो कुछ ही बना दिता, ते बनाया भी एक छेन विच तुसी। कौन करे समता किस पांत। ओ बच्चा उच्ची उच्ची कहन लगा, महाराज तुहाडी बराबरी कौन कर सकता है। हां जी, कालू जान लई तिस की गत। कालू नू पता लग गया, क्यों इस लाइन दा सीगा कालू नाथ, ओनू पता लग गया। बुझत पयो सुनाव हो बाल। गुरु साहब ने एक चुड़ा दुध दा दे के एरे ते बख्शिश कर दिती है। ओ कहन लगा, मैनू एक गल दस। हाँ जी, अब गुर दुती रूप किस थल है। कहिंदा एक ते गुरु हरगोबिंद साहब इत्थे बैठे है, ते महाराज दूसरे रूप विच इस समय किथे हैगे है। हाँ जी, उठे के धाव बैठे कित चाल। महाराज किथे तुर रहे ने, की कर रहे है दूसरे रूप में। चेता रखियो गुरु का एक ही रूप नहीं है, गुरु साहब एक थावां ते एक समय बड़िया थावां उत्ते होंदे है जी। वह कहिंदा दस महाराज किथे ने इस समय। हाँ जी, सिस बोलियो तुम सुनो नाथ जी। वह बच्चा दसन लगा, क्यों उन्हूं पता लग गया ना जी, कपाट खुल गए, आगम निगम की सोझी हो गई। बच्चा कहिंदा नाथ जी सुनो फिर। अरब वलायत बिखै कृपाल। एक गुरु जी का रूप साढ़े सामने इत्थे है, ते दूसरा महाराज गरीब नवाज सच्चे पातशाह धन गुरु हरगोबिंद साहब जी अरब देश विच बैठे हैं, अरब देश विच बैठे हैं, वलायत विच बैठे हैं। हाँ जी, प्रेमी तुरक गुरु को माने। उत्थे एक मुसलमान बंदा गुरु साहब जी का बड़ा प्रेमी हैगा। तीन सिमरे बहु गिनती नाल। ओ बड़े जतन करन दिया, बड़िया बेनतियां करन दिया भी महाराज मैनू दर्शन दियो, महाराज मैनू दर्शन दियो। श्री नानक गादी पर जो है। हुण वह गुरु नानक साहब जी नू याद करन दिया, ते अरदास ते गुरु जोत तक पहुँचनी ना। वह बच्चा कहिंदा इस समय जेड़े सतगुरु गुरु नानक साहब जी की गद्दी दे उत्ते हन ना, भाव गुरु हरगोबिंद साहब। मेरो प्रेम परख सो आए। वह कहन लगा, वह मुसलमान बंदा बेनतियां करन दिया, गुरु नानक साहब की गद्दी ते जेड़े भी गुरु जी हन, वह कृपा करके मैनू दर्शन दे देन जी। क्यों
ਅਰਬ ਦੇਸ਼ ਵਿੱਚ ਕੀ ਪਤਾ ਉਰੋਂ ਲੱਗਦਾ ਸੀਗਾ ਵੀ ਕਿਹਨੂੰ ਗੁਰਤਾ ਗੱਦੀ ਮਿਲੀ ਹੈ ਜੀ। ਹਾਂਜੀ, ਉਹ ਮੁਸਲਮਾਨ ਬੰਦਾ ਅਰਦਾਸਾਂ ਕਰਨ ਦਿਆ ਨਾਥ ਜੀ ਦੇ ਦਰਸ਼ਨ ਕੋ ਕਰੈ ਕਿਰਤਾਰਥ। ਇਸ ਸਮੇਂ ਗੁਰੂ ਜੀ ਉਹਨੂੰ ਦਰਸ਼ਨ ਦੇਣ ਦਏ ਹੈ। ਇੱਕ ਰੂਪ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਹੈ ਅਤੇ ਦੂਸਰੇ ਰੂਪ ਵਿੱਚ ਮਹਾਰਾਜ ਉਹਨੂੰ ਦਰਸ਼ਨ ਦੇ ਰਹੇ ਹਨ। ਕਾਮਲ ਕਰਾਮਾਤ ਸਮੁਦਾਏ, ਬੜੇ ਕਾਮਲ ਹਨ ਮਹਾਰਾਜ, ਬੜੇ ਕਰਾਮਾਤੀ ਹਨ ਮਹਾਰਾਜ, ਉਹਨੂੰ ਦਰਸ਼ਨ ਦੇ ਰਹੇ ਹਨ। ਤਹਾਂ ਤਰੋਵਰ ਕੇ ਤਰ ਠਾਡੇ, ਉਹ ਕਹਿੰਦਾ ਸੀ ਨਾ ਉੱਠੇ ਹੈ ਬੈਠੇ ਹੈ ਕੀ ਕਰ ਰਹੇ ਹੈ, ਅਤੇ ਬੱਚਾ ਦੱਸਦਾ ਕਹਿੰਦਾ ਮੈਨੂੰ ਦਰਸ਼ਨ ਹੋਣ ਦਏ ਹੈ। ਇਸ ਸਮੇਂ ਤਹਾਂ ਤਰੋਵਰ ਕੇ ਤਰ ਠਾਂਡੇ, ਇੱਕ ਰੁੱਖ ਦੇ ਹੇਠਾਂ ਮਹਾਰਾਜ ਖਲੋਤੇ ਹੋਏ ਨੇ। ਸ਼ਾਖਾ ਪਕਰੀ ਹੱਥ ਉਠਾਏ, ਤੇ ਹੱਥ ਤਾਂ ਨੂੰ ਕਰਕੇ ਤੇ ਟਾਹਣੀ ਫੜੀ ਹੋਈ ਮਹਾਰਾਜ ਨੇ। ਇਸ ਤਰ੍ਹਾਂ ਖਲੋਤੇ ਹੋਏ ਨੇ ਮਹਾਰਾਜ, ਹੱਥ ਉਤਾਂਹ ਕਰਕੇ ਟਾਹਣੀ ਫੜੀ ਹੈ ਅਤੇ ਉਹਨੂੰ ਦਰਸ਼ਨ ਦੇਣ ਦਏ ਹੈ ਮਹਾਰਾਜ। ਤੁਰਕ ਮੁਰੀਦ ਸਿੱਧਕ ਕੋ ਲਖ ਕਰ, ਕਹਿਣ ਲੱਗੇ ਨਾਥ ਜੀ ਇੱਕ ਗੁਰੂ ਜੀ ਦਾ ਰੂਪ ਇੱਥੇ ਹੈ, ਦੂਸਰਾ ਉਸ ਤੁਰਕ ਨੂੰ ਆਪਣਾ ਸੇਵਕ ਜਾਣ ਕੇ ਬਿਨਾਂ ਬਿਲੰਬ ਪਹੁੰਚੇ ਤਾਏ, ਬਿਨਾਂ ਕਿਸੇ ਦੇਰੀ ਤੋਂ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਹੁੰਚੇ ਹਨ। ਇੱਕ ਮਿੰਟ ਲਈ ਮੈਂ ਰੁਕਦਾ, ਇਹਨੂੰ ਧਿਆਨ ਨਾਲ ਸੁਣਿਓ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ, ਫਿਰ ਆਖੋ ਸਾਰੇ ਵਾਹਿਗੁਰੂ। ਪਿਆਰਿਓ ਚੇਤਾ ਰੱਖਿਓ, ਗੁਰੂ ਦੀ ਮਹਿਮਾ ਬੜੀ ਵੱਡੀ ਹੈ। ਕੋਈ ਵੀ ਬੰਦਾ ਗੁਰੂ ਜੀ ਦਾ ਭੇਦ ਨਹੀਂ ਜਾਣ ਸਕਦਾ ਜੀ, ਜਿਵੇਂ ਪਰਮੇਸ਼ਰ ਦਾ ਭੇਦ ਨਹੀਂ ਨਾ ਜਾਣ ਸਕਦਾ, ਮਹਾਰਾਜ ਦਾ ਵੀ ਭੇਦ ਨਹੀਂ ਜਾਣ ਸਕਦਾ। ਹੁਣ ਤੁਸੀਂ ਬਾਣੀ ਪੜ੍ਹ ਕੇ ਗੁਰੂ ਜੀ ਦੇ ਦਰਸ਼ਨ ਮੰਗੋ, ਤੁਹਾਨੂੰ ਵੀ ਦਰਸ਼ਨ ਦੇਣਗੇ ਮਹਾਰਾਜ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤਰਲਾ ਲਓ, ਜਿਸ ਰੂਪ 'ਚ ਕਹੋਗੇ ਉਸੇ ਰੂਪ 'ਚ ਦਰਸ਼ਨ ਦੇ ਦੇਣਗੇ ਮਹਾਰਾਜ। ਪਰ ਇਹਦੇ ਲਈ ਅੰਦਰ ਭਾਂਡਾ ਪਵਿੱਤਰ ਚਾਹੀਦਾ ਹੈ, ਅਤੇ ਪਵਿੱਤਰ ਹੋਣਾ ਬਾਣੀ ਪੜ੍ਹ ਕੇ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਮਹਾਰਾਜ ਗਰੀਬ ਨਿਵਾਜ ਜੀ ਦੀ ਬੜੀ ਵੱਡੀ ਮਹਿਮਾ ਹੈ, ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਵਿਵੇਕ ਸਤ ਸਰ, ਉਹ ਆਦਿ ਜੁਗਾਦੀ ਜੁਗ ਹੈ ਜੁਗ ਪੂਰਾ ਪਰਮੇਸ਼ਰ। ਹਾਂਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਭਾਈ ਗੁਰਦਾਸ ਜੀ ਇੱਕ ਗੱਲ ਲਿਖਦੇ, ਸਤ ਗੁਰ ਦਇਆ ਨਿਤ ਮਹਿਮਾ ਅਗਾਤ ਬੋਧ, ਸਤ ਗੁਰ ਦਇਆ ਨਿਧ ਮਹਿਮਾ। ਗੁਰੂ ਜੀ ਦਇਆ ਦੇ ਸਮੁੰਦਰ ਨੇ, ਗੁਰੂ ਦੀ ਮਹਿਮਾ ਬੜੀ ਵੱਡੀ ਹੈ। ਸਤ ਗੁਰ ਦਇਆ ਨਿਧ ਮਹਿਮਾ ਅਗਾਤ ਬੋਧ, ਗੱਜ ਕੇ ਸਤ ਗੁਰ ਦਇਆ ਨਿਧ ਮਹਿਮਾ ਅਗਾਤ ਬੋਧ। ਨਮੋ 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 ਨਮੋ, ਨੇਤ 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 ਹੈ। ਗੁਰੂ ਜੀ ਦੀ ਮਹਿਮਾ ਬੜੀ ਵੱਡੀ ਹੈ। ਉਹ ਬੱਚੇ ਨੂੰ ਵੇਖ ਰਹੀ ਹੈ, ਉਹ ਕਹਿੰਦਾ ਇੱਕ ਰੂਪ ਇੱਥੇ ਹੈ, ਦੂਜਾ ਅਰਬ ਦੇਸ਼ ਵਿੱਚ ਹਨ। ਕਾਲੂ ਬਿਸਮਿਓ ਸ਼ੀਘਰ ਲਈ ਇਨ, ਇਤੀ ਸ਼ਕਤ ਕੇ ਉਚਿਤ ਨਾ ਬਾਲ। ਕਾਲੂ ਨੇ ਸੋਚਿਆ, ਕਾਲੂ ਨਾਥ ਨੇ ਸੋਚਿਆ ਵੀ ਪਹਿਲੀ ਵਾਰੀ ਇਹ ਬੱਚਾ ਬਾਲ ਹੈ ਛੋਟਾ ਜਿਹਾ, ਇਹ ਮਹਾਰਾਜ ਦੇ ਚਰਨਾਂ ਵਿੱਚ ਆਇਆ ਤਾਂ ਇੰਨੀ ਛੇਤੀ ਸ਼ਕਤੀ ਮਿਲ ਗਈ ਹੈ, ਇਹ ਬੱਚਾ ਹੈ ਇੰਨੀ ਸ਼ਕਤੀ ਸਾਂਭ ਨਹੀਂ ਸਕਦਾ। ਅਸਲ ਵਿੱਚ ਕਾਲੂ ਨਾਥ ਦੇ ਅੰਦਰ ਈਰਖਾ ਪੈਦਾ ਹੋ ਗਈ ਜੀ, ਈਰਖਾ ਮਿਲ ਗਈ। ਵੇਖ ਲਓ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਨਿਮਰਤਾ ਨਾਲ ਆਇਆ, ਗੁਰੂ ਜੀ ਉੱਤੇ ਪੂਰੀ ਸ਼ਰਧਾ ਰੱਖੀ ਉਹਨੇ, ਪਰ ਉਹ ਬੱਚੇ ਦੇ ਨਾਲ ਈਰਖਾ ਕਰ ਬੈਠਾ ਜੀ, ਉਹ ਬੱਚੇ ਨਾਲ ਈਰਖਾ ਕਰ ਬੈਠਾ ਵੀ ਮੈਂ ਤਾਂ ਬੜੇ ਚਿਰ ਦਾ ਲੱਗਾ ਤੇ ਮੈਨੂੰ ਵੀ ਇਹਨਾਂ ਗੱਲਾਂ ਦਾ ਨਹੀਂ ਪਤਾ ਲੱਗਾ, ਇਹਨੂੰ ਪਹਿਲਾਂ ਹੀ ਪਤਾ ਲੱਗ ਗਿਆ। ਹਾਂਜੀ, ਸਭ ਜਹਾਨ ਕੀ ਉਰ ਸੁਧ ਪ੍ਰਾਪਤ,
ਗੁਰੂ ਦਈ ਲਖ ਕਰ ਮਮ ਨਾਲ। ਫਿਰ ਕਾਲੂ ਸੋਚਦਾ ਵੀ ਇਹਦੇ 'ਤੇ ਬਖਸ਼ਿਸ਼ ਕਿਵੇਂ ਹੋਈ, ਸਾਰੇ ਜਹਾਨ ਦੀ ਖਬਰ ਇਹਨੂੰ ਪਤਾ ਲੱਗ ਗਈ, ਇਹਦੇ 'ਤੇ ਬਖਸ਼ਿਸ਼ ਤਾਂ ਹੋਈ ਵੀ ਇਹ ਮੇਰੇ ਨਾਲ ਆਇਆ ਮਹਾਰਾਜ ਦੇ ਚਰਨਾਂ 'ਚ, ਮੇਰੇ ਨਾਲ ਆਇਆ ਜਾਣ ਕੇ ਮਹਾਰਾਜ ਨੇ ਇਹਦੇ 'ਤੇ ਕਿਰਪਾ ਕੀਤੀ ਹੈ। ਤਿਸ ਕੇ ਸਿਰ ਭਾਰ ਨਿਜ ਕਰ ਕੋ ਧਾਰ। ਹੁਣ ਬੜਾ ਸਿਆਣਾ ਸੀ ਅਤੇ ਨਿੱਕਾ ਜਿਹਾ ਹੁੰਦਾ ਕਾਲੂ ਨਾਥ ਇਹ ਕੰਮ ਕਰਨ ਦਿਆ ਸੀ। ਕਾਲੂ ਨਾਥ ਨੇ ਉਸ ਬੱਚੇ ਦੇ ਸਿਰ 'ਤੇ ਹੱਥ ਰੱਖਿਆ ਜੀ। ਐਂਚੀ ਤੂਰਨ ਇਸ ਵਿਧ ਨਾਲ। ਜਿੰਨੀ ਸ਼ਕਤੀ ਬਖਸ਼ਿਸ਼ ਮਹਾਰਾਜ ਨੇ ਉਹਦੇ ਵਿੱਚ ਪਾਈ ਸੀ ਨਾ ਬੱਚੇ ਦੇ, ਉਹ ਸਾਰੀ ਖਿੱਚ ਲਈ ਜੀ ਉਹਨੇ ਜੀ, ਨਾਤ ਗਈ ਨਾ ਜੀ। ਹਾਂਜੀ ਇਹ ਕੰਮ ਆਉਂਦੇ ਸੀਗੇ ਜੀ ਉਹਨੂੰ, ਉਹਨੇ ਖਿੱਚ ਲਈ ਸਾਰੀ ਜੀ। ਹਾਂਜੀ ਪੁੱਲ ਤੀਲ ਮੈਂ ਫੂਕ ਸੋ ਬਲ ਤੇ, ਜਿਵੇਂ ਪੁੱਲ ਤੀਲੇ ਦੇ ਵਿੱਚ ਫੂਕ ਮਾਰੀਏ। ਹਾਂਜੀ ਜਲ ਕੋ ਖੈਂਚ ਲੈਤ ਤਤਕਾਲ। ਉਹ ਫਿਰ ਪਾਣੀ ਬੰਦੇ ਦੇ ਮੂੰਹ 'ਚ ਆ ਜਾਂਦਾ ਜੀ। ਉਹ ਅੱਜ ਕੱਲ੍ਹ ਉਹ ਪਾਈਪਾਂ ਜਿਹੀਆਂ ਚੱਲੀਆਂ ਜੀ, ਉਹ ਪਾਈਪ ਪਾ ਦਿਓ ਅਤੇ ਉਹ ਸਾਰਾ ਅੰਦਰ ਆ ਜਾਂਦਾ ਜੀ, ਜੋ ਮਰਦੀ ਛਕੀ ਜਾਓ। ਇਸੇ ਹੀ ਤਰ੍ਹਾਂ ਉਹਨੇ ਉਸ ਬੱਚੇ ਦੀ ਸ਼ਕਤੀ ਖਿੱਚ ਲਈ ਜੀ ਸਾਰੀ ਜੀ। ਹਾਂਜੀ ਪੁੰਨ ਬੂਝਤ ਪਾ ਅਬ ਸੁਧ ਦੀਜੈ। ਉਹ ਫਿਰ ਕਾਲੂ ਨਾਥ ਬੱਚੇ ਨੂੰ ਕਹਿੰਦਾ ਵੀ ਹੁਣ ਦੱਸ ਜਰਾ ਮਹਾਰਾਜ ਕਿੱਥੇ ਨੇ। ਬਾਲਕ ਭਨਿਓ ਨਾ ਮੈਂ ਕੁਛ ਜਾਣ। ਉਹ ਬੱਚਾ ਕਹਿੰਦਾ ਵੀ ਮੈਨੂੰ ਨਹੀਂ ਪਤਾ ਮਹਾਰਾਜ ਕਿੱਥੇ ਬੈਠੇ ਨੇ, ਕਿਉਂ ਉਹ ਖਿੱਚ ਜੂ ਲਈ ਸ਼ਕਤੀ ਉਹਨੇ ਸਾਰੀ ਜੀ। ਸ੍ਰੀ ਹਰਗੋਬਿੰਦ ਹਿਰਦੈ ਬੇਚਾਰੀ। ਮਹਾਰਾਜ ਗਰੀਬ ਨਵਾਜ ਜੀ ਦੇ ਸਾਹਮਣੇ ਹੀ ਕਰਤਾ ਕਾਲੂ ਨੇ ਸਾਰਾ ਕੁਛ ਜੀ। ਮਹਾਰਾਜ ਜੀ ਨੇ ਫਿਰ ਆਪਣੇ ਹਿਰਦੇ 'ਚ ਵਿਚਾਰ ਕੀਤੀ, ਸਿਸ ਕੀ ਅਰਹਮ ਦਈ ਮਹਾਨ। ਮਹਾਰਾਜ ਕਹਿਣ ਲੱਗੇ ਵੀ ਇਸ ਬਾਲਕ ਨੂੰ ਕਰਾਮਾਤ ਅਸੀਂ ਦਿੱਤੀ, ਇੰਨਾ ਮਹਾਨ ਅਸੀਂ ਬਣਾਇਆ। ਹਾਂਜੀ ਕਾਲ ਨਾ ਕਾਲੀ ਸੰਗ ਰਹਿਓ ਨਹਿ, ਅਬ ਪਰਖੈ ਨਿਸ਼ਚੈ ਇਸ ਥਾਨ। ਭਾਵੇਂ ਉਹਨੇ ਕੋਈ ਘਾਲਣਾ ਘਾਲੀ ਜਾਂ ਨਹੀਂ ਘਾਲੀ ਇਸ ਜਨਮ 'ਚ, ਪਿਛਲੇ ਜਨਮਾਂ 'ਚ ਤਾਂ ਘਾਲੀ ਸੀ ਨਾ, ਅਤੇ ਅਸੀਂ ਉਹਨੂੰ ਇਹ ਥਾਂ ਦਿੱਤੀ, ਅਸੀਂ ਉਹਨੂੰ ਇਹ ਬਖਸ਼ਿਸ਼ ਦਿੱਤੀ ਸੀਗੀ। ਹਾਂਜੀ ਇੱਕ ਲੋਟਾ ਤਿਸ ਨਿਕਟ ਅਧਿਕ ਪ੍ਰੀਐ। ਇਹਨੇ ਖੋ ਲਈ ਹੈ, ਫਿਰ ਵੀ ਮਹਾਰਾਜ ਨੇ ਸੋਚਿਆ ਵੀ ਕਾਲੂ ਨੂੰ ਬਖਸ਼ ਦਈਏ, ਗੁਰੂ ਕੋ ਬਖਸ਼ਿਸ਼ਾਂ ਦੀ ਕਮੀ, ਮਹਾਰਾਜ ਹੋਰ ਦੇ ਦੇਣਗੇ ਬੱਚੇ ਨੂੰ। ਪਰ ਕਾਲੂ ਦੇ ਅੰਦਰ ਈਰਖਾ ਆ ਗਈ, ਈਰਖਾ ਬੜੀ ਮਾੜੀ ਹੈਗੀ ਸੰਗਤ ਜੀ, ਈਰਖਾ ਬਹੁਤ ਮਾੜੀ ਹੈਗੀ ਹੈ। ਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ ਸਾਡੇ ਅੰਦਰ ਈਰਖਾ ਨਾ ਆਵੇ, ਈਰਖਾ ਨਾ ਆਵੇ। ਕੋਈ ਅੱਗੇ ਲੰਘ ਗਿਆ, ਕੱਲ੍ਹ ਆਇਆ, ਅੱਜ ਅੱਗੇ ਲੰਘ ਗਿਆ, ਤਾਂ ਵੀ ਈਰਖਾ ਹੋ ਜਾਂਦੀ ਹੈ, ਅਤੇ ਈਰਖਾਲੂ ਬੰਦਾ ਵਿਚਾਰਾ ਦੁਖੀ ਰਹਿੰਦਾ ਸੰਗਤ ਜੀ, ਉਹ ਸੁਖੀ ਨਹੀਂ ਹੁੰਦਾ ਜੀ, ਉਹਦਾ ਮਨ ਦੁਖੀ ਰਹਿੰਦਾ ਜੀ। ਕਈ ਧਾਰਮਿਕ ਪੁਰਸ਼ਾਂ ਨੂੰ ਵੀ ਮੈਂ ਵੇਖਿਆ ਜੀ, ਜੇ ਕੋਈ ਉਹਨਾਂ ਤੋਂ ਅੱਗੇ ਲੰਘਣ ਲੱਗ ਪਏ ਨਾ ਜੀ, ਉਹਨਾਂ ਨੂੰ ਈਰਖਾ ਹੋਣ ਲੱਗ ਪੈਂਦੀ ਹੈ ਵੀ ਇਹ ਈਰਖਾ ਮੇਰੇ ਤੋਂ ਅੱਗੇ ਕਿਉਂ ਲੰਘ ਚੱਲਾ। ਪਰ ਚੇਤਾ ਰੱਖਿਓ, ਜੇ ਕਿਸੇ ਨੂੰ ਵਾਹਿਗੁਰੂ ਨੇ ਦਾਤ ਦਿੱਤੀ ਹੈ, ਤੁਸੀਂ ਐਵੇਂ ਹੀ ਉਹਦੇ ਤੋਂ ਸੜੀ ਜਾਓ ਤਾਂ ਚੇਤਾ ਰੱਖਿਓ, ਰੱਬ ਤੁਹਾਡੇ ਤੋਂ ਨਾਰਾਜ਼ ਹੋ ਜਾਏਗਾ। ਉਹ ਕਹੇਗਾ ਮੈਂ ਦਿੱਤੀ ਮੈਂ, ਇਹਨੂੰ ਕੀ ਤੰਗੀ ਹੈਗੀ ਹੈ, ਇਹਨੂੰ ਕੀ ਤੰਗੀ, ਦਿੱਤੀ ਤਾਂ ਰੱਬ ਨੇ ਹੈ ਦਾਤ, ਅਤੇ ਤੁਸੀਂ ਉਸ ਬੰਦੇ ਦਾ ਵਿਰੋਧ ਨਹੀਂ ਜੇ ਕਰ ਰਹੇ ਜਿਹਨੂੰ ਦਾਤ ਮਿਲੀ ਹੈ, ਤੁਸੀਂ ਰੱਬ ਦੀ ਦਿੱਤੀ ਹੋਈ ਦਾਤ ਦਾ ਵਿਰੋਧ ਕਰ ਰਹੇ ਹੋ, ਤਾਂ ਸਿੱਧੀ ਈਰਖਾ ਰੱਬ ਨਾਲ ਹੋ ਰਹੀ ਹੈ ਜੀ। ਹੁਣ ਇਹ ਕਾਲੂ ਨੂੰ ਨਹੀਂ ਪਤਾ ਲੱਗਾ, ਤੀਰ ਸਿੱਧਾ ਹੀ ਗੁਰੂ ਹਰਗੋਬਿੰਦ ਸਾਹਿਬ ਵੱਲ ਉਹਨੇ ਚਲਾ ਤਾ, ਗੁਰੂ ਸਾਹਿਬ ਨੇ ਉਹਨੂੰ ਬਖਸ਼ਿਸ਼ ਕੀਤੀ, ਬੱਚਾ ਤਾਂ ਉਹੀ ਸੀ ਨਾ ਜੀ, ਇਹਨੇ ਉਹ ਲੈ ਲਈ ਜੀ, ਅਤੇ ਬਖਸ਼ਿਸ਼ ਕਿਹਦੀ ਸੀ, ਗੁਰੂ ਸਾਹਿਬ ਦੀ ਸੀਗੀ ਜੀ। ਇਹ ਹੁਣ ਕਾਲੂ ਨਾਥ ਦੀ ਇਕੱਲੀ ਖੇਡ ਨਹੀਂ ਹੈਗੀ, ਇਹ ਸਾਰਿਆਂ ਦੀ ਖੇਡ ਹੈਗੀ ਜੀ। ਰੱਬ ਕਿਸੇ ਨੂੰ ਕੋਈ ਦਾਤ ਦਿੰਦਾ ਹੈ, ਪਰਮੇਸ਼ਰ ਕਿਸੇ ਨੂੰ ਕੋਈ ਦਾਤ ਦਿੰਦਾ ਹੈ, ਪਰਮੇਸ਼ਰ ਦੀ ਦਾਤ ਨੂੰ ਵੇਖ ਕੇ ਦੂਜਾ ਬੰਦਾ ਈਰਖਾ ਕਰਦਾ ਹੈ, ਅਤੇ ਚੇਤਾ ਰੱਖਿਓ ਉਹਦੀ ਈਰਖਾ ਉਸ ਬੰਦੇ ਨਾਲ ਨਹੀਂ ਹੁੰਦੀ, ਉਹਦੀ ਈਰਖਾ ਰੱਬ ਨਾਲ ਹੋ ਜਾਂਦੀ ਹੈ, ਅਤੇ ਜਿਹੜਾ ਰੱਬ ਨਾਲ ਈਰਖਾ ਕਰੇਗਾ ਉਹਦਾ ਭਲਾ ਹੋਏਗਾ ਜੀ, ਕਿਤੇ ਕਿਸੇ ਥਾਂ 'ਤੇ ਵੀ ਭਲਾ ਨਹੀਂ ਹੋਏਗਾ ਜੀ।
गुरु रामदास जी अटल वचन लिखते, जिस अंदर तात पराई होवै तिसदा कदे ना होवी भला। पर इनू तो महाराज ने नाथां दा नाथ बनाया जी। महाराज ने फिर सोचा भी बख्श दई है, गुरु जी बख्शेंद ने जी। महाराज ने सोचा भी इनू बख्श दिए कोई गल नहीं, पर ये गलती सुधारण वास्ते महाराज सच्चे पातशाह ने एरे को एक चीज मंगी जी। सुनिया ध्यान नाल, एक लोटा तिस निकट अधिक प्रिय। एक लोटा सीगा जी कालू नाथ कोल, कालू नाथ नू बड़ा प्यारा सीगा ओ लोटा। किसु देश ते सुंदर आन, किसे दूसरे देश विच्चों उन्हें बड़ा सोहना लोटा रखिया हैगा जी। कमंडल हुंदा ना जी नाथां कोल, ओ सीगा जी ओहदे कोल जी। सो सतगुर तब जाचन कीनस, सच्चे पातशाह महाराज कहिंदे कालू नाथ क्या नहीं कुछ भी तू और कोई शक्ति क्यों लई, गल दूजे बन्ने लैके। महाराज महाराज कहिंदे कालू नाथ आ लोटा बड़ा सोहना। हाँ जी, हमको देहो बनियो एहो चार, ये सोहना लोटा सानू ही दे दे, ये बड़ा सोहना बनाया महाराज कहिंदे जिन्हें बनाया। कालू कहो अधिक प्रिय मेरो, कालू कहिंदा महाराज ये लोटा मैनू बड़ा प्यारा जे, बड़ा प्यारा है। नित राखो सुध भले सुधार, मैं तेनू सदा अपने कोल रखदा, मांज के रखदा, साफ करके रखदा। इहने है दियो जाए कब मोते, ना कर दिती जी महाराज नू उहने। आखो वाहिगुरु, महाराज ने इन्नी वड्डी मंती बख्शिश की, वह लोटे ते ही डिग गया जी। कहिंदा महाराज ये लोटा मैं नहीं दे सकता। हाँ, जीवत त्याग ना सको बेचार, ये जींदियां जी ते मैं लोटा नहीं छड़ सकता महाराज। हाँ जी, लोटे सहत मैं को, लोटे सहत आप को मैं नित, जे तुसी कहो ते लोटे समेत मैं भी तुहाडे कोल ही रहना, लोटा नहीं देना। आको वाहेगुरु, बड़ा सकीमी ही गा जी है। कहिंदा लोटे समेत मैनू लै लो, पर कल्ला लोटा नहीं मैं देना। हाँ जी, एहो बख्श हो मोहे गुरु उदार, तुही ते दयालु चे कृपालु चे मेरे कोल ही रहन दियो। हाँ जी, श्री हर गोविंद लख बहो ममता, महाराज ने वेख्या भी एहदे विच तां मोह ही बड़ा हैगा, ए तां लोटा नहीं छड सकदा अपना, ते जेड़ी शक्ति बच्चे नू दित्ती ओह भी खोली है इन्हें। अपनी चीज दे के राजी नहीं हैगा, अपना लोटा नहीं दे के राजी हैगा महाराज कहिंदे, ते दूजियां दियां चीजां खोई जांदा हैगा। हाँ जी, हम नाथन को नाथ बनाए, ते असी तेनू नाथां दा नाथ बनाया महाराज कहिंदे। आखो वाहिगुरु, वड्डी पदवी दित्ती इहनू। हाँ जी, नहीं तै रहो प्रथम सम हुजे है, नहीं बाक मान्यो मन लियाए, ते गुरु साहब ने फिर बचन कीता कालू नाथ बच्चे नाल तू बुरा कीता ही तेनू बख्श देना ही लोटा लैके, पर तू वो भी नहीं बचन मन्या, ते नहीं तै रहो प्रथम सम हुजे है। महाराज कहिंदे हुण जिहड़ियां बख्शिशां तेनू दित्तियां ही, ते जेड़ियां बख्शिशां तू बच्चे दियां भी खिचियां ही ना, वो सारियां अहीं भी वापस लै लैने, तो तू पहले अरगई बन गया कहिंदे, अहीं वह भी लै लैने, तू पहले अरगई हो गया कहिंदे। हाँ जी, लई बाल ते आप पायो बड़, तो कहो पीना उच्चत इस पाए, महाराज कहन लगे तू साडा बचन ही नहीं मन्या, ते जा फिर, लई बाल ते आप पयो बड, बच्चे कोलों शक्ति खो ली। ते महाराज कहिंदे चेता रख जिहड़ी तू बच्चे कोलों खोई, उह तेरे कोल भी नहीं रहनी, उह नहीं रहिंदी उहदे कोलों। इह दस्तूर है, किसे कोल धक्के दे नाल कोई वस्तु लवो प्यारे, उह आप कोल भी नहीं रहिंदी जी। चेता रखियो, वस्तु अवस्था ते पदवी उसे वेच ही आनंद है जो वाहेगुरु जी सुते सिद्ध दे देने जी। जदों आपां किसे नाल धक्का करके लैंदे हां ना जी, फिर उहदे तों सुख नहीं निकलदा जी। महाराज कहिंदे हुण तेरे कोल भी नहीं रहेगी। हाँ जी, कहबे मातर गुरु के तिमही,
ਕਾਲੂ ਹੋਇਓ ਸਹਿਜ ਸੁਪਾਏ। ਕੱਲਾ ਕਿਹਾ ਹੀ ਹੈ ਮਹਾਰਾਜ ਨੇ, ਬਸ ਬਚਨ ਹੀ ਕੀਤਾ ਅਤੇ ਬਚਨ ਕਰਨ ਦੀ ਦੇਰ ਸੀ। ਕਾਲੂ ਉਸੇ ਵੇਲੇ ਇਉਂ ਹੋ ਗਿਆ ਜਿਵੇਂ ਨਿੰਬੂ ਨਿਚੋੜਿਆ ਜਾਂਦਾ ਹੈ ਜੀ, ਕੋਈ ਰਸ ਨਹੀਂ ਰਿਹਾ। ਸਾਧ ਸੰਗਤ ਜੀ, ਗੁਰੂ ਸਾਹਿਬ ਬੜੇ ਹੀ ਵੱਡੇ ਹਨ, ਮਹਾਰਾਜ ਬੜੇ ਹੀ ਵੱਡੇ ਹਨ। ਮੈਂ ਇੱਕ ਮਹਾਂਪੁਰਖਾਂ ਸਤਿਪੁਰਸ਼ਾਂ ਦਾ ਬਚਨ ਆਪ ਜੀ ਨੂੰ ਸੁਣਾ ਦਿੰਦਾ, ਕਿਉਂ ਗੁਰੂ ਹਰਗੋਬਿੰਦ ਸਾਹਿਬ ਬਹੁਤ ਵੱਡੇ ਆ ਅਤੇ ਮੈਂ ਇਹ ਤਾਂ ਦੱਸ ਰਿਹਾ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਵੀ ਇਹ ਕਲਾ ਵਰਤਾ ਲੈਂਦੇ ਆ। ਸੰਤ ਮਹਾਰਾਜ ਸੰਤ ਬਾਬਾ ਕਰਤਾਰ ਸਿੰਘ ਜੀ ਬਰਿਆਰਾਂ ਵਾਲੇ, ਉਹਨਾਂ ਮਹਾਂਪੁਰਖਾਂ ਨੇ ਬੜਿਆਂ ਨੂੰ ਜੀ ਦਾਨ ਦਿੱਤਾ ਜੀ, ਨਾਮ ਦੀ ਰੌਂ ਅਗਲੇ ਦੇ ਅੰਦਰ ਚਲਾ ਦਿੰਦੇ ਸੀਗੇ। ਇੱਕ ਬੰਦੇ ਕੋਲੋਂ ਗਲਤੀ ਹੋਈ ਜੀ, ਗਲਤੀ ਹੋ ਗਈ, ਉਹਨਾਂ ਨੇ ਬਸ ਘੂਰੀ ਵੱਟੀ ਜੀ, ਉਹਨੂੰ ਖਾਲੀ ਕਰਤਾ ਜੀ ਉਸੇ ਵੇਲੇ ਜੀ। ਇੱਕ ਬੰਦਾ ਬੜੇ ਚਿਰ ਦਾ ਰੁਕਿਆ ਹੋਇਆ ਸੀਗਾ, ਇੱਕੋ ਹੀ ਪੰਕਤੀ ਪੜ੍ਹੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਉਹਨੂੰ ਅੱਗੇ ਤੋਰ ਦਿੱਤਾ ਜੀ, ਉਹਦੀ ਅਵਸਥਾ ਅੱਗੇ ਤੋਰ ਦਿੱਤੀ ਜੀ। ਘੂਰੀ ਵੱਟੀ ਅਤੇ ਜਿਹਦੀ ਅਵਸਥਾ ਸੀ ਉਹਦੀ ਵਾਪਸ ਵੀ ਲੈ ਲਈ ਜੀ। ਇਹਦਾ ਭਾਵ ਇਹ ਹੈ, ਜੇ ਮਹਾਂਪੁਰਖ ਇਹ ਕੁਝ ਕਰ ਸਕਦੇ ਤਾਂ ਗੁਰੂ ਜੀ ਤਾਂ ਬਹੁਤ ਵੱਡੇ ਨੇ। ਮਹਾਰਾਜ ਨੇ ਉਸੇ ਵੇਲੇ ਹੀ ਉਹਦੀ ਸ਼ਕਤੀ ਸਾਰੀ ਖੋਲੀ ਬਚਨ ਕਰਨ ਦੇ ਨਾਲ ਹੀ ਜੀ। ਹਾਂਜੀ, ਹਿਰਦੈ ਬੇਸੂਰਤ ਬੰਧਨ ਕਰਕੇ ਗਯੋ ਆਪਣੇ ਥਾਨ ਮਝਾ, ਮੱਥਾ ਟੇਕ ਕੇ ਚਲੇ ਗਿਆ, ਆਪਣੇ ਘਰ ਚਲੇ ਗਿਆ, ਅਤੇ ਜਿਹੋ ਜਿਹਾ ਆਇਆ ਸੀ ਉਹੋ ਜਿਹਾ ਹੀ ਘਰ ਚਲੇ ਗਿਆ ਜੀ। ਹਾਂਜੀ, ਧਰੈ ਨਿਮਰਤਾ ਪ੍ਰਾਪਤ ਹੋਈ, ਪੁਨ ਗੁਰ ਮਾਇਆ ਪ੍ਰਬਲ ਉਦਾਰ। ਨਿਮਰਤਾ ਰੱਖਣ ਦੇ ਨਾਲ ਦਾਤ ਪ੍ਰਾਪਤ ਹੋਈ ਜੀ, ਪਰ ਜਦੋਂ ਮਾਇਆ ਅੱਗੇ ਪੈ ਗਈ ਤੇ ਖਾਲੀ ਹੋ ਗਿਆ ਜੀ ਉਹ। ਹਾਂਜੀ, ਪਰਮਾਇਓ ਨਹਿ ਸਮਝ ਸਕਿਓ ਮਨ, ਪਰਮਾਇਓ ਨਹਿ ਸਮਝ ਸਕਿਓ ਮਨ, ਮਾਇਆ ਨੇ ਐਸਾ ਭਰਮਾਇਆ ਉਹ ਸਮਝ ਹੀ ਨਾ ਸਕਿਆ ਕਾਲੂ ਨਾਥ ਜੀ। ਇਮ ਕਾਲੂ ਕੀ ਗਾਥ ਬੇਚਾਰ, ਇਹ ਤਰੀਕੇ ਨਾਲ ਕਾਲੂ ਦੀ ਕਥਾ ਆਉਂਦੀ। ਭਾਈ ਸੰਤੋਖ ਸਿੰਘ ਜੀ ਕਹਿੰਦੇ ਨਥਾਣੇ ਪਿੰਡ ਵਿੱਚ, ਇੱਥੋਂ ਸਿੱਖਿਆ ਲਓ, ਆਖੋ ਵਾਹਿਗੁਰੂ ਵਾਹਿਗੁਰੂ, ਸਿੱਖਿਆ ਇਹ ਲਓ ਵੀ ਪਰਮੇਸ਼ਰ ਦੀ ਦਾਤ ਨੂੰ ਜੇ ਕੋਈ ਸਰੀਰ ਹੰਢਾ ਰਿਹਾ ਤੇ ਸਹੀ ਈਰਖਾ ਨਹੀਂ ਕਰਨੀ ਉਹਦੇ ਨਾਲ ਜੀ, ਈਰਖਾ ਨਹੀਂ ਕਰਨੀ। ਕਈ ਵਾਰੀ ਬੰਦੇ ਨੂੰ ਹੁੰਦਾ ਲੈ ਪਿੱਛੋਂ ਆਇਆ ਸੀ ਸਾਡੇ ਤੋਂ ਅੱਗੇ ਲੰਘ ਗਿਆ, ਸੰਗਤ ਦੀ ਈਰਖਾ ਆ ਜਾਂਦੀ ਹੈ। ਇਹਦੇ ਵਾਸਤੇ ਵੀ ਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਚੰਗੇ ਮਾੜੇ ਤੁਹਾਡੇ ਹੀ ਹੈਗੇ ਹੈ, ਜਿਹਨੂੰ ਜੋ ਦੇਣਾ ਤੁਸੀਂ ਦੇਣਾ, ਮਹਾਰਾਜ ਪਰ ਸਾਡੇ ਗਰੀਬਾਂ 'ਤੇ ਮਿਹਰ ਰੱਖਿਓ ਜੀ। ਇਕੱਲੀ ਅਵਸਥਾ ਹੀ ਨਹੀਂ, ਕਈ ਵਾਰੀ ਬੰਦਾ ਪਿੱਛੋਂ ਲੱਗਦਾ ਅਤੇ ਜ਼ਿਆਦਾ ਪੈਸਾ ਕਮਾ ਲੈਂਦਾ ਜੀ, ਅਤੇ ਈਰਖਾ ਕਰਨ ਵਾਲਾ ਫਿਰ ਉਹਦੇ ਨਾਲ ਧੱਕੇਸ਼ਾਹੀ ਕਰਨ ਦਾ ਯਤਨ ਕਰਦਾ, ਪਰ ਧੱਕੇਸ਼ਾਹੀ ਕਰਨ ਵਾਲੇ ਦਾ ਆਪਣਾ ਵੀ ਚਲੇ ਜਾਂਦਾ ਜੀ। ਇਸ ਕਰਕੇ ਜੋ ਵਾਹਿਗੁਰੂ ਨੇ ਦਿੱਤਾ, ਜਿੰਨਾ ਵਾਹਿਗੁਰੂ ਨੇ ਦਿੱਤਾ ਉਹਦੇ 'ਤੇ ਖੁਸ਼ ਰਹਿਣਾ ਚਾਹੀਦਾ, ਅਤੇ ਦੂਜੇ ਨੂੰ ਵੇਖ ਕੇ ਇਹਨੂੰ ਵਾਹਿਗੁਰੂ ਨੇ ਇੰਨਾ ਕੁਝ ਕਿਉਂ ਦਿੱਤਾ, ਉਹਦੀ ਈਰਖਾ ਨਹੀਂ ਕਰਨੀ ਚਾਹੀਦੀ ਜੀ। ਹਾਂਜੀ, ਅਬ ਲਓ ਥਾਨ ਤਹਾਂ ਕਿਸ ਕੇਰਾ, ਬਿਦਤ ਰਹੈ ਤਿਸ ਦੇਸ਼ ਮਝਾ। ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਨਥਾਣੇ ਪਿੰਡ ਦੇ ਵਿੱਚ ਹੁਣ ਵੀ ਕਾਲੂ ਨਾਥ ਦੀ ਜਗ੍ਹਾ ਬਣੀ ਹੋਈ ਹੈ, ਕਾਲੂ ਨਾਥ ਦੀ ਜਗ੍ਹਾ ਬਣੀ ਹੋਈ ਹੈ। ਦੋਹਰਾ ਸ਼੍ਰੀ ਸਤਿਗੁਰ ਸੰਧਿਆ ਪਏ, ਉੱਠੇ ਸਭਾ ਤੇ ਆਏ। ਸ਼ਾਮ ਦਾ ਸਮਾਂ ਸੀਗਾ ਜਦੋਂ ਕਾਲੂ ਨਾਥ ਆਇਆ ਸੀਗਾ, ਜਦੋਂ ਹਨੇਰਾ ਹੋਇਆ ਸ਼ਾਮਾਂ ਪਈਆਂ, ਮਹਾਰਾਜ ਉੱਥੋਂ ਉੱਠ ਪਏ। ਤੰਬੂ ਬਿਖੈ ਪਰਿਅੰਕ ਪਰ, ਬੈਠੇ ਆਨੰਦ ਉਪਾਏ। ਨਥਾਣੇ ਪਿੰਡ ਵਿੱਚ ਹੀ ਤੰਬੂ ਕਨਾਤਾਂ ਲਾਈਆਂ ਸੀ, ਆਸਣ ਲਾਇਆ ਸੀ ਮਹਾਰਾਜ ਦਾ, ਸੋ ਮਹਾਰਾਜ ਉੱਥੇ ਆਪਣੇ ਪਲੰਘੇ ਦੇ ਉੱਤੇ ਸੱਜ ਗਏ। ਹਾਂਜੀ, ਨਿਸ਼ਾਨੀ ਛੰਦ ਖਾਣ ਪਾਨ ਕਰ ਜਾਮਨੀ, ਸੁਖ ਤੇ ਪਰ ਸੋਏ। ਛਕ ਛਕਾ ਕੇ ਰਾਤ ਨੂੰ ਸਤਿਗੁਰੂ ਜੀ ਨੇ ਆਰਾਮ ਕੀਤਾ। ਭਾਈ ਭੋਰ ਜਾਗੇ ਪ੍ਰਭੂ, ਸਭ ਧਨ ਹੋਏ। ਅੰਮ੍ਰਿਤ ਵੇਲਾ ਹੋਇਆ, ਸਾਰੀਆਂ ਸੰਗਤਾਂ ਸਤਿਗੁਰੂ ਜੀ
जाग गए सावधान होए। सौच शनान ठान कर जब पयो प्रकाशा, सौच शनान कीता फिर प्रकाश होया दिन चढ़ गया। हेत अरुढ़न केतु रंग अनवायो पासा, भजन बंदगी सेवा सिमरन होया ते फिर महाराज ने घोड़ा मंगवाया। जोध सहत जोधा सकल कर कर निज तैयारी, ते राय जोध ने सारे जोधिया ने नाल ही तैयारी की अगे चाला पाउण दी। जीन पवंगम पाए कर ठानी असवारी, घोड़िया ते काठियां पा के छेती तैयारी की। दुंधप बाजत शब्द बड सतगुर चढ़ चाले, नगारा वज गया गरीब नवाज महाराज अगे चले। करते बिरत अखेर को हन मृगन बिसाले, ते शिकार खेड़ खेड़ अगे जा रहे है। भाई संतोख सिंह जी कहते भी उथे भी हन मृगन बिसाले गज के आखो। वाहिगुरु महाराज ने कई हिरण मारे जी उस इलाके विच जी। हाँ जी, करत बकत बहु जोधमो मुख हास बिसाले, रस्ते विच महाराज जदों घोड़े ते चढ़े जा रहे है ते राय जोध नाल हासे दियां गल्लां करदे जा रहे है। कांगड़पुर प्राप्त पए उतरे तिस पासे, कांगड़पुर दे विच महाराज गरीब नवाज पहुंच गए ते उथे उतारा कीता जी। आवत भयो भरयंक बर तत्काल डसायो, उसे वेले वधिया पलंगा आ गया ते पलंगा डाया गया जी। श्री सतगुर बैठे तबे मुख ते फुरमायो, ते गरीब नवाज महाराज पलंगे दे उते बैठ गए ते राय जोध नू कहन लगे। जोध शाह गमनो सदन विश्राम करी जै, महाराज कहन लगे राय जोध हुण महल विच जा। बड़े चिर दा राय जोध ने महल दा मुख नहीं देखिया जी। महाराज कहिंदे हुण महल विच जा ते आराम कर। कहिंदे मिलहो सकल परिवार सो सुख ले सुख दीजै, ऐ अपने परिवार नाल मिल गिल परिवार विच बैठ जा के। आयस मानी गयो घर आई तिस दारा, राय जोध आग्या मन के घर गया। ओदी पत्नी अगे आई जी ओनू मिलन वास्ते। लगे घाव गन तन बिखे पत सूर निहारा, वाह जी वाह, आखो वाहे गुरु। साध संगत जी भावें वो जख्मां नूं दर्द नहीं सी हुंदी पर उहदे शरीर ते जख्म हैगे सीगे जी। महाराज ने दर्द डाल दित्ती ही विचों जी। राय जोध की पत्नी ने वेख्या भी मेरे पति दे जख्म होए है। राय जोध की पत्नी खुश होई जी भी मेरा पति ते सूरमा है। इहदा मतलब यह है मेरे पति ने भी जंग च सेवा कीती है ते मेरे पति ते जरूर सतगुरु जी खुश होए होणगे जी। हाँ जी, जान्यो भयो सहाए गुर एतिक रण काला, हाँ जी, जीयत पिखियो निज कंत को बल करे बिसाला। ते फिर जंग विच हाजरी भर के आया सीगा उहदा घर वाला पति ते जिउंदा ही वापस आया। राणी नूं होर खुशी होई जी। तब बूझियो सब कहत पा गुर सम नहीं दूजा, कला सकल समरथ बली सगरे जग पूजा। अपने पति नू बिठाया जल पानी छकाया ते अपने पति ने जो कहा ना दो चार बचन ने बड़े ध्यान नाल सुनन वाले ने। आखो सारे श्री वाहे गुरु। तब बूझियो सब कहत पा, राय जोध दी पत्नी कहिंदी जी तुसीं महाराज नाल इन्ने चिर रहे हो, इन्ना चिर रहे हो, सेवा कीती है, नाल रहे हो, ते पहला मैनू कोई महाराज दी गल सुनाओ। ते राय जोध कहिंदा मैं की दसां, बस इन्ना कह सकदा इस सारे संसार विच गुरु हर गोबिंद साहब वर्गा दूजा है ही कोई नहीं। महाराज वर्गा कोई दूजा नहीं होएगा। सकल कला समरथ बली सगरे जग पूजा, सर्व कला समरथ ने महाराज, सारिया शक्तियां उन्हां विच ने, सारे जगत च पूजा हुंदी है महाराज दी। चाहें जथा ठाने तथा माने सुर आना, कहन लगा मैं जो वेख्या ओ तेनू दसदा। बंदे ते छड़ो राणी, देवते भी सतगुरु जी दे हुकम च चलदे ने। चाहे जथा ठन है तथा, जो चाहते हैं ना उंजी हुंदा है। मन है सुर आना, देवते भी उन्हां दा बचन मन दे। ये मैं नाल रह के वेख्या जी।
ਬੜੇ ਭਾਗ ਹਮਰੇ ਪਏ ਮਿਲਕੀਏ ਸੁਖ ਨਾਨਾ। ਮੇਰੇ ਬੜੇ ਵੱਡੇ ਭਾਗ ਮੈਂ ਮਹਾਰਾਜ ਜੀ ਦੇ ਨਾਲ ਰਿਹਾ, ਕਹਿੰਦਾ ਮੈਨੂੰ ਪੁੱਛ। ਫਤਿਹ ਪਾਏ ਜਸ ਕੋਲੀਓ ਗਨ ਤੁਰਖ ਖਪਾਏ। ਮਹਾਰਾਜ ਗਰੀਬ ਨਵਾਜ ਜੀ ਦੀ ਜਿੱਤ ਹੋਈ ਹੈ ਤੇ ਬਹੁਤ ਵੱਡਾ ਜਸ ਫੈਲਿਆ ਮਹਾਰਾਜ ਦਾ। ਕੌਣ ਕਰੇ ਅਸ ਜੰਗ ਕੋ ਲਸ਼ਕਰ ਵੱਡ ਆਏ। ਜਿੰਨੀ ਵੱਡੀ ਫੌਜ ਆਈ ਸੀ ਨਾ, ਕੋਈ ਇੰਨਾ ਵੱਡਾ ਜੰਗ ਨਹੀਂ ਸੀ ਕਰ ਸਕਦਾ ਥੋੜੇ ਸਿਪਾਹੀਆਂ ਦੇ ਨਾਲ। ਇਤਿਹਾਦਕ ਪਤ ਤੇ ਸੁਣੀ ਮਨ ਆਨੰਦ ਉਪਾਈ। ਕਹਿਣ ਲੱਗਾ ਜਿੰਨੇ ਤੁਰਕ ਸੀਗੇ ਐਨ ਮਰ ਗਏ, ਖਤਮ ਹੋ ਗਏ, ਅਤੇ ਮਰੇ ਹੋਏ ਛੱਡ ਆਏ ਅਸੀਂ ਉੱਥੇ, ਦੱਬ ਆਏ ਅਸੀਂ ਸਾਰੇ। ਇਤਿਹਾਦਕ ਪਤ ਤੇ ਸੁਣੀ, ਜਦੋਂ ਰਾਣੀ ਨੇ ਆਪਣੇ ਪਤੀ ਦੇ ਮੁੱਖੋਂ ਗੁਰੂ ਦੀ ਸਿਫਤ ਸੁਣੀ ਨਾ, ਵੀ ਗੁਰੂ ਸਾਹਿਬ ਵਰਗਾ ਦੂਜਾ ਹੈ ਹੀ ਕੋਈ ਨਹੀਂ, ਤੇ ਮਨ ਆਨੰਦ ਉਪਾਈ, ਉਹਨੂੰ ਬੜਾ ਚਾਅ ਚੜਿਆ ਜੀ। ਹਾਂਜੀ। ਬੂਝਤ ਅਨਕ ਅਕੋਰਲੇ ਸਤਿਗੁਰ ਢਿੱਗ ਆਈ। ਤੇ ਪੁੱਛ ਕੇ ਹੋਰ ਉਪਹਾਰ ਲੈ ਕੇ ਉਹ ਗੁਰੂ ਸਾਹਿਬ ਜੀ ਦੇ ਕੋਲ ਆਈ ਜੀ, ਬਾਰ ਬਾਰ ਜਿੱਥੇ ਮਹਾਰਾਜ ਬੈਠੇ ਸੀ। ਚੱਲ ਕਹਿੰਦੀ ਪਹਿਲਾਂ ਮੈਨੂੰ ਵੀ ਦਰਸ਼ਨ ਕਰਾਓ। ਦੋਨੋਂ ਹੱਥ ਨ ਜੋਰ ਕਰ ਪਗ ਪਰ ਧਰ ਮਾਥਾ। ਬਚਨ ਸੁਣਨੀ ਵਾਲੇ ਤੇ ਸੰਗਤ ਜੀ, ਰਾਣੀ ਆਈ, ਉਹਨੇ ਦੋਵਾਂ ਹੱਥ ਜੋੜੇ ਤੇ ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਆਪਾਂ ਵੀ ਟੇਕ ਦਈਏ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਦਰਸ਼ਨ ਤੇ ਹਰਖਤ ਪਈ ਸ਼ਰਧਾ ਔਰ ਸਾਥਾ। ਦਰਸ਼ਨ ਕੀਤੇ ਤੇ ਰਾਣੀ ਬੜੀ ਸ਼ਰਧਾ ਦੇ ਨਾਲ ਭਰੀ ਪਈ ਜੀ। ਸਿੱਖ ਤਨੁਜਾ ਕੋ ਪ੍ਰੇਮ ਲਖ ਬਰ ਉਰੂ ਬਖਾਨਾ। ਮਹਾਰਾਜ ਗਰੀਬ ਨਵਾਜ ਖੁਸ਼ ਹੋਏ ਜੀ, ਸਿੱਖ ਦੀ ਬੱਚੀ ਹੈ, ਆਪ ਤੇ ਸ਼ਰਧਾ ਹੈ ਹੀ ਸੀ, ਆਪਣੇ ਪਤੀ ਨੂੰ ਵੀ ਜੋੜਿਆ ਇਹਨੇ ਗੁਰੂ ਘਰ ਨਾਲ। ਫਿਰ ਮਹਾਰਾਜ ਨੇ ਬਚਨ ਕੀਤਾ, ਰਹੋ ਸੁਹਾਗਨ ਲੋਕ ਜੁਗ ਭੋਗੋ ਸੁਖ ਨਾਨਾ। ਮਹਾਰਾਜ ਰਾਏ ਜੋਧ ਦੀ ਪਤਨੀ ਨੂੰ ਕਹਿਣ ਲੱਗੇ, ਰਾਣੀ ਆਮ ਬੀਬੀਆਂ ਇਸ ਲੋਕ ਦੀਆਂ ਸੁਹਾਗਣਾਂ ਹੁੰਦੀਆਂ ਨੇ, ਤੂੰ ਦੋਵੇਂ ਲੋਕਾਂ ਦੀ ਸੁਹਾਗਣ ਹੋਏਗੀ, ਤੂੰ ਦੋਵੇਂ ਲੋਕਾਂ ਦੀ ਸੁਹਾਗਣ। ਦੋਵੇਂ ਲੋਕਾਂ ਦੀ ਸੁਹਾਗਣ ਦਾ ਕੀ ਮਤਲਬ ਹੈ? ਇੱਥੇ ਤੂੰ ਸੁਹਾਗਣ ਰਹੇਗੀ, ਤੇਰਾ ਸਿਰ ਦਾ ਸਾਈਂ ਤੇਰੇ ਉੱਤੇ ਰਹੇਗਾ, ਤੇਰੇ ਹੁੰਦਿਆਂ ਤੇਰੇ ਸਿਰ ਦਾ ਸਾਈਂ ਚਾਲਾ ਨਹੀਂ ਮਾਰੇਗਾ ਜੀ। ਸੁਹਾਗਣ ਜਾਣਾ, ਇਸ ਲੋਕ ਦੀ ਸੁਹਾਗਣ ਮੰਨਿਆ ਗਿਆ ਜੀ, ਅਤੇ ਦੂਜੇ ਲੋਕ ਦੀ ਪਰਲੋਕ ਦੀ ਸੁਹਾਗਣ ਉਹ ਇਸਤਰੀ ਹੈ ਜਿਹਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਅਤੇ ਰਾਣੀ ਦਾ ਅਤੇ ਲੋਕ ਅਤੇ ਪਰਲੋਕ ਦੋਵੇਂ ਛੇਵੇਂ ਪਾਤਸ਼ਾਹ ਨੇ ਸਵਾਰ ਦਿੱਤੇ। ਗੁਰਸਿੱਖੀ ਮਹੁ ਮਨ ਰਹੈ ਪੁਰਵੋਹ ਉਰ ਆਸ਼ਾ, ਸੰਕਟ ਨਾਨਾ ਭਾਂਤ ਕੇ ਤੁਮ ਤੇ ਹੋਏ ਨਾਸ਼ਾ। ਮਹਾਰਾਜ ਗਰੀਬ ਨਵਾਜ ਕਹਿਣ ਲੱਗੇ, ਤੂੰ ਗੁਰਸਿੱਖੀ ਨੂੰ ਪਾਲਿਆ, ਤੇਰੇ ਸਾਰੇ ਸੰਕਟ ਨਾਸ਼ ਹੋ ਜਾਣਗੇ, ਸਭ ਇੱਛਾਵਾਂ ਪੂਰੀਆਂ ਹੋਣਗੀਆਂ। ਗੁਰ ਪ੍ਰਸੰਨ ਜਾਣਤ ਭਈ ਮਮ ਕੰਤ ਰਿਝਾਏ। ਤੇ ਰਾਣੀ ਨੂੰ ਪਤਾ ਲੱਗ ਗਿਆ ਵੀ ਮੇਰੇ ਪਤੀ ਨੇ ਸੇਵਾ ਪੂਰੀ ਕੀਤੀ ਹੈ, ਮਹਾਰਾਜ ਖੁਸ਼ ਨੇ ਸਾਡੇ ਉੱਤੇ। ਉਰ ਪ੍ਰਮੋਦ ਕਹੋ ਪਾਏ ਕੈ ਸ਼ੁਭ ਦਰਸ਼ਨ ਪਾਏ। ਤੇ ਮਹਾਰਾਜ ਗਰੀਬ ਨਵਾਜ ਬਹੁਤ ਖੁਸ਼ ਨੇ, ਸ਼ੁਭ ਦਰਸ਼ਨ ਹੋ ਰਹੇ ਹੈ, ਮੇਰੇ ਪਤੀ ਨੇ ਪੂਰੀ ਰੀਝ ਨਾਲ ਸੇਵਾ ਕੀਤੀ ਹੈ। ਪ੍ਰਭੂ ਜੀ ਹਮ ਸੇਵਕ ਅਹੈਂ ਤੁਮ ਹੋ ਰਖਵਾਰੇ। ਰਾਣੀ ਪਤਾ ਕੀ ਕਹਿੰਦੀ, ਹੱਥ ਜੋੜ ਕੇ, ਮਹਾਰਾਜ ਅਸੀਂ ਤੇ ਤੁਹਾਡੇ ਨੌਕਰ ਹੈਗੇ ਹਾਂ, ਤੁਸੀਂ ਸਾਡੇ ਮਾਲਕ ਹੈਗੇ ਹੋ। ਦੇਹੋ ਵਡਾਈ ਦਾਸ ਕੋ ਰਾਵਰ ਵਿਵਹਾਰੇ। ਕਿਰਪਾ ਕਰੋ ਤੇ ਮਹਾਰਾਜ, ਇਹ ਕਾਰਜ ਤੇ ਤੁਹਾਡਾ ਹੈਗਾ ਸਾਰਾ ਜੰਗ ਜਿੱਤਣਾ, ਇਹ ਤੇ ਤੁਸੀਂ ਆਪਣੇ ਸੇਵਕਾਂ ਨੂੰ ਵਡਿਆਈ ਬਖਸ਼ਿਸ਼ ਕਰਦੇ ਹੋ। ਹਾਂਜੀ। ਕਾਰਨ ਕਰਨ ਸਮਰੱਥ ਹੋ ਜਿਮ ਚਾਹੋ ਬਨਾਵੋ। ਤੁਸੀਂ ਕਰਨ ਕਾਰਨ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ। ਚਰਨ ਕਮਲ ਚਿਤ ਮਹਿ ਬਸ ਹੈ ਨਿਹ ਕਬਹੂ ਭੁਲਾਵੋ। ਤੇ ਕਿਰਪਾ ਕਰਿਓ ਸੱਚੇ ਪਾਤਸ਼ਾਹ, ਮਹਾਰਾਜ ਤੁਹਾਡੇ ਚਰਨ ਮੇਰੇ ਹਿਰਦੇ ਚ ਵਸ ਜਾਣ। ਕਿੱਡੀ ਵੱਡੀ ਗੱਲ ਮੰਗ ਲਈ ਰਾਣੀ ਨੇ। ਹਾਂਜੀ। ਪੁੰਨ ਪ੍ਰਣਾਮ ਕਰ ਧਾਮ ਕੋ ਡੋਰੇ ਚੜ ਆਈ, ਨਿਸਕੀ ਸੇਵਾ ਸਕਲ ਹੀ ਸਭ ਬਿਦ ਪਹੁੰਚਾਈ। ਮਧੁਰ ਤੁਰਸ਼ ਖਟ ਰਸਨ ਕੇ ਬਹੁ ਪਠੇ ਆਹਾਰਾ,
ਹਯਨ ਹੇਣ ਤ੍ਰਿਣ ਹਰਤ ਗਨ ਪਹੁੰਚੇ ਤਬ ਭਾਰਾ। ਤੇ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ, ਫਿਰ ਉਹਨੇ ਸਭ ਵਸਤੂਆਂ ਲੰਗਰ ਭੇਜਿਆ। ਅੱਗੋਂ ਕਥਾ ਕੱਲ੍ਹ ਨੂੰ ਸੁਣਾਂਗੇ ਸੰਗਤ ਜੀ। ਵੇਖ ਲਓ ਰਾਏ ਜੋਧ ਦੇ ਭਾਗ ਬਣਾਏ ਉਹਦੀ ਘਰ ਵਾਲੀ ਉਹਦੀ ਪਤਨੀ ਨੇ ਦੀ। ਉਹ ਮਹਾਰਾਜ ਦੇ ਚਰਨਾਂ 'ਚ ਉਹਨੂੰ ਲੈ ਆਈ ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੇ 'ਤੇ ਕਿਰਪਾ ਕਰਤੀ ਜੀ। ਸੋ ਮਹਾਰਾਜ ਸਾਡੇ 'ਤੇ ਵੀ ਕਿਰਪਾ ਕਰਨ। 2 ਮਿੰਟ ਰਹਿ ਗਏ, ਨਾਮ ਜਪੋ ਫਿਰ ਖਿਮਾ ਮੰਗੀਏ। ਸਤ ਨਾਮ ਵਾਹਿਗੁਰੂ, ਸਤ ਨਾਮ ਵਾਹਿਗੁਰੂ। ਗੱਜ ਕੇ ਸਾਰੀ ਸੰਗਤ ਇਕੱਠੀ ਹੋ ਕੇ ਸਤ ਨਾਮ ਵਾਹਿਗੁਰੂ, ਸਤ ਨਾਮ ਵਾਹਿਗੁਰੂ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਸਾਰਿਆਂ ਨੂੰ ਸਿੱਖੀ ਦੀ ਦਾਤ ਬਖਸ਼ਣ। ਪਿਆਰ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਾ ਹੋਟਲ।